साढ़े बहुत ही हरमन प्यारे सरदार गुरदीप सिंह रंधावा जो बीते दिनी परमात्मा के हुक्म अनुसार इस फानी संसार नू सदा लई अलविदा कह गए हैं। उन्हां दी आत्मिक शांति लई रखे गए श्री सहज पाठ ते भोगी उन्हां दे ग्रह पिंड पडौरी रन सिंह वाला जिला तरन तारण विखे पाए गए। सरदार गुरदीप सिंह नू बहुत सारिया शख्सियतां ने श्रद्धा के फुल भेंट किए। पेश है इस संबंधी एक खास रिपोर्ट। बाणी दे रमेता कीर्तन करदे आ, संगतां को श्रवण करदे आ, अनेक प्रकार बच्चे समझ के मुआफ करना अखर वादा घाटा भुल चुक माफ करनी समूह संगतां दे कारजराज करने समूह संगत दी हाजरी दर ते प्रवान करनी तिल फुल भेटा दर प्रवान करने कड़ा प्रसाद वरतौण दी आग्या होवे हुक्मनामे बख्शिश करके दारा इस संगत नूं करतार करो सही प्यारे भाणे सरबत दा भला मरे उतरे मन की भुख क्या जाना कि मरेंगे कैसा मरना होए ये कर साहिब मनो न विसरे ता सहला मरना होए सजन मैंडियातार नैन महजे तरस दे कद पसी दीदार सतना चतर दिशा की नोबल अपना सिर ऊपर कर धारियो कण की नो दास का दुख बिदारियो चतर दिशा की नोबल अपना सिरे ऊपर कर धारियो कृपा कटाहा के अवलोकन कीनो दास का दुख बिदारियो हर जन राखे गुर गोविंद कंठ लाए अवगुण सब मिटे दयाल पुरख बख्शंद रहाओ जो मांगे ठाकुर अपने ते सोई सोई देवे नानक दास मुख ते जो बोले इहां उहां सच होवे जो मांगे ठाकुर नानक दास मुख ते जो बोले इहां उहां सच होवे वाहिगुरु जी का खालसा वाहिगुरु जी की फतेह। वाहेगुरु जी का खालसा वाहेगुरु जी की फतेह।
आज सरदार साडे को बुलारे तो बहुत आए ने, पर टाइम की नजायत देखद्या होया अं उन्हां को माफी मांगदे आ। अज आप सारे उस शख्सी दे संबंध विच इकट्ठे होए आ कि जिन्हां ने बहुत लम्मा समा इस नगर दे विच अपनी जिंदगी बतीत कीती आ, जिन्ना अरदास नूं पता उन्हां दे संबंध दे विच उन्नी क गलबात तुहाडे नाल जरूर सांझी करांगा कि जिन्हां ने सरपंची दे संबंध दे विच बहुत लम्मा समा, क्योंकि जदों इन्हां दा पीड़ सरपंची दा सी ना उदों जिहड़ी इलैक्शन सी उन्हें समा ज्यादा लै लिया सी, दोबारा जिहड़ी होनी सी, इस करके इन्हां ने समा जिहड़ा सरपंची दा सी बहुत लम्मा समा बतीत किया, और जिन्नी जिंदगी भी इन्होंने इस नगर में अपनी बताई आ बिन दाग वो जिंदगी बताई आ। और गल उन्हां दी फलवाड़ी दी कि बहुत वधिया फलवाड़ी वो जिहड़े अपनी तैयार करके गए अपने पिछे, मैं अर्ज करदा सतगुरु दे सन्मुख अरदास करदा कि सतगुरु कृपा करी ਅਦੀ ਜਿਹੜੀ ਵਿਛੜੀ ਰੂਹ ਆ ਸਤਿਗੁਰੂ ਆਪਣੇ ਚਰਨਾਂ ਵਿੱਚ ਚੰਗੀ ਥਾਂ ਦੇਣ। ਸਮਾਂ 2 ਮਿੰਟ ਤੋਂ ਇੱਕ ਅੱਧਾ ਮਿੰਟ ਮੈਂ ਸੈਕਟਰੀ ਸਾਹਿਬ ਨੂੰ ਵਾਪਸ ਕਰਨਾ, ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਜੀ ਇਸ ਤੋਂ ਉਪਰੰਤ ਸਾਬਕਾ ਸਰਪੰਚ ਜਗਦੀਸ਼ ਸਿੰਘ ਜੀ, ਕਿਉਂਕਿ ਉਹ ਕਾਫੀ ਟਾਈਮ ਸਰਪੰਚ ਸਾਹਿਬ ਦੇ ਨਾਲ ਰਹੇ ਨੇ, ਕੁਝ ਉਹ ਗੱਲਾਂ ਉਹਨਾਂ ਨੂੰ ਕੁਛ ਪੁੱਛਦੇ ਵੀ ਰਹੇ ਜਦੋਂ ਕਾਂਗਰਸ ਤੋਂ ਬਾਹਰ ਇਹ ਸਰਪੰਚੀ ਆਏ ਨੇ, ਉਹ ਗੱਲਾਂ ਉਹਨਾਂ ਕੋਲ ਸਿੱਖੀਆਂ ਹੋਈਆਂ, ਉਹਨਾਂ ਬਾਰੇ ਵੀ ਇਹ ਤੁਹਾਨੂੰ ਜਾਣਕਾਰੀ ਦੇਣਗੇ ਸਰਪੰਚ ਜਗਦੀਸ਼ ਸਿੰਘ ਜੀ। ਇਹਨਾਂ ਦਾ ਜਿੱਥੋਂ ਤੱਕਰ ਮੈਨੂੰ ਪਤਾ ਇਹ ਮੇਰੇ ਜੀਵਨ ਤੋਂ ਵੀ ਪਹਿਲਾਂ ਕਿ ਜਦੋਂ ਇਹ 72 ਦੇ ਵਿੱਚ ਉਦੋਂ ਸਾਨੂੰ ਕੋਈ ਸੰਭਾਲ ਨਹੀਂ ਕਿ ਮੈਂਬਰ ਪੰਚਾਇਤ ਦੀ ਚੋਣਾਂ ਹੋਈਆਂ ਸਰਪੰਚ ਦੀਆਂ, ਉਦੋਂ ਇਹ ਮੈਂਬਰ ਪੰਚਾਇਤ ਸਰਦਾਰ ਦਲੀਪ ਸਿੰਘ ਪ੍ਰਧਾਨ ਉਸ ਵੇਲੇ ਸਰਪੰਚ, ਪਹਿਲੀ ਬਾਅਦ ਸਰਬਸੰਮਤੀ ਹੋਈ ਉਹਦੇ ਵਿੱਚ ਸਰਦਾਰ ਦਲੀਪ ਸਿੰਘ ਪ੍ਰਧਾਨ ਜੀ ਸਰਪੰਚ ਬਣੇ, ਅਤੇ ਇਹ ਵੀ ਨਾਲ ਪਤਾ ਲੱਗਾ ਕਿ ਇਸ ਤੋਂ ਪਹਿਲਾਂ ਕਿਤੇ ਆਪਣੇ ਪਿੰਡ 'ਚ ਵੀ ਪਹਿਲਾਂ ਸਰਬਸੰਮਤੀ ਹੋਈ ਅਤੇ ਉਦੋਂ ਇਹਨਾਂ ਦਾ ਨਾਂ ਜਿਹੜਾ ਇਹ ਵਿੱਚ ਸਰਪ੍ਰਸਤ ਹੁੰਦਾ ਕਿ ਇਹਨਾਂ ਨੂੰ ਪੁੱਛ ਕੇ ਤੁਰਨਾ, ਉਸ ਜਿਹੜੀ ਉਮਰ ਜਿਹੜੀ ਛੋਟੀ ਸੀ ਸਾਨੂੰ ਕੋਈ ਇਹਦੇ ਬਾਰੇ ਹੈ ਨਹੀਂ ਸੀ, ਅਤੇ ਤਜਰਬਾ ਕੋਈ ਇਹਨਾਂ ਕੋਲ ਤਜਰਬਾ ਸਿੱਖਦਿਆਂ ਸਿੱਖਦਿਆਂ ਚਲੋ ਇੱਥੋਂ ਤੱਕ ਪਹੁੰਚੇ। ਇਹਨਾਂ ਨੇ ਸਾਡੇ ਨਾਲ ਜਿੰਨਾ ਸਾਥ ਦਿੱਤਾ ਉਹ ਬਹੁਤ ਜ਼ਿਆਦਾ, ਕਿਉਂਕਿ ਚੋਣਾਂ ਤੋਂ ਪਹਿਲਾਂ ਜਿੰਨਾ ਮੈਂ ਇਹਨਾਂ ਦੇ ਨਾਲ ਵਿੱਚ ਰਿਹਾ, ਇਕੱਠੇ ਰਹਿਣਾ ਸ਼ੁਰੂ ਕੀਤਾ, ਕਿਉਂਕਿ ਉਦੋਂ 94 ਦੇ ਵਿੱਚ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਤਖ਼ਤ ਦਮਦਮਾ ਸਾਹਿਬ ਦੇ ਜਥੇਦਾਰ ਬਣੇ, ਅਤੇ ਇੱਥੇ ਗੁਰਮਤਿ ਸਮਾਗਮ ਜਿਹੜਾ ਉਹ ਸ਼ੁਰੂ ਕਰਾਇਆ, ਕਿ ਸਾਡਾ ਬੱਚਾ ਤਖ਼ਤ ਦਾ ਜਥੇਦਾਰ ਬਣਿਆ ਅਸੀਂ ਕਿਉਂ ਪਿੱਛੇ ਰਹੀਏ। ਬਹੁਤ ਵੱਡਾ ਸਮਾਗਮ ਹੋਇਆ, ਬਹੁਤ ਸਮਾਂ ਹੁੰਦਾ ਰਿਹਾ, ਫਿਰ ਹਾਲਾਤਾਂ ਦਾ ਕਰਕੇ ਉਹ ਨਾ ਪੱਕਾ ਰਹਿ ਸਕਿਆ ਅਤੇ ਛੁੱਟ ਗਿਆ ਹੁਣ ਤੱਕ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬੈਠੇ ਅੰਤਮ ਅਰਦਾਸ ਸ਼ਾਮਲ ਹੋਏ ਮੇਰੇ ਵੀਰ ਮੇਰੀਆਂ ਭੈਣਾਂ, ਫਤਿਹ ਬੁਲਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਸਾਬਕਾ ਸਰਪੰਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਜੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਏ, ਉਹਨਾਂ ਨੂੰ ਸਾਰੇ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਨ ਆਏ, ਅਤੇ ਇਹ ਮੇਰੇ ਵੀਰਾਂ ਨੇ ਪਹਿਲੋਂ ਦੱਸਿਆ ਭਾਵੇਂ ਜ਼ਬਰਦਸਤੀ ਵੇਖੋ ਸਾਬਕਾ ਸਰਪੰਚ ਟਾਈਮ ਲੈ ਗਿਆ, ਚਲੋ ਇੱਥੇ ਸਟੇਜ ਸੈਕਟਰੀ ਨੂੰ ਪਤਾ ਨਾ ਵੀ ਦੁਬਾਰਾ ਦੁਬਾਰਾ ਕਿਉਂ ਦਿੱਤਾ। ਦੇਖੋ ਜਿਹੜੇ ਸਾਬਕਾ ਸਰਪੰਚ ਹੈ ਨਾ ਆਪਣੇ ਗੁਰਦੀਪ ਸਿੰਘ ਜੀ ਹੋਣੀ, ਇਹਨਾਂ 20 ਸਾਲ ਪਹਿਲੋਂ ਪਿੰਡ ਦੀ ਸਰਪੰਚੀ ਕੀਤੀ, ਅਤੇ ਜਿਹੜੇ ਸਰਕਾਰਾਂ ਜੇ ਚੰਗੀਆਂ ਹੋਣ ਕਿਸੇ ਵੀ ਰੰਗ ਦੀਆਂ ਹੋਣ, ਜੇ ਆਪਾਂ ਨੂੰ ਸੁੱਖ ਸਹੂਲਤਾਂ ਦਿੰਦੀਆਂ ਰਹਿਣ ਤੇ ਸ਼ਾਇਦ ਆਪਾਂ ਨੂੰ ਅੱਜ ਧਰਮੇ ਮੁਜ਼ਾਹਰੇ ਕਰਨ ਦੀ ਲੋੜ ਨਾ ਪਵੇ, ਕਿਉਂ ਸਰਕਾਰਾਂ ਦੀਆਂ ਨੀਤੀਆਂ ਆਮ ਜਨਤਾ ਦੇ ਵਿਰੁੱਧ ਆ, ਅਤੇ ਇਸੇ ਕਰਕੇ ਸਾਨੂੰ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ।
ਬੁਰੇ ਗੱਲ ਆ ਵੀ ਸੈਂਟਰੀ ਦਾ ਵੀ ਕੋਈ ਕਸੂਰ ਨਹੀਂ ਗਾ। ਜਦੋਂ ਦਾ ਤੁਹਾਨੂੰ ਸਾਨੂੰ ਜਦੋਂ ਅਸੀਂ ਉੱਥੇ ਬੋਲਦੇ ਹਾਂ ਨਾ ਉਦੋਂ ਸਾਡੇ ਕੋਲ ਟਾਈਮ ਟੂਮ ਬਹੁਤ ਆਏ ਤੋਂ ਉਹਨਾਂ ਨੇ ਆਪਣਾ ਨੂੰ ਦਸਤਾਰ ਭੇਜੀ ਆ ਉਹ ਪ੍ਰਵਾਨ ਕਰ ਰਹੇ ਮੁੜ ਲੰਗਰ ਤਿਆਰ ਆ ਸਭ ਸੰਗਤ ਨੂੰ ਸਰਦਾਰ ਗੁਰਦੀਪ ਸਿੰਘ ਦੀ ਆਤਮਾ ਦਾਹ ਦੇ ਵਿੱਚ ਗੁਰੂ ਪਿਆਰੀ ਸਾਧ ਸੰਗਤ ਸਾਰੀ ਦੇ ਚਰਨਾਂ ਦੀ ਬੇਨਤੀ ਆ ਫਤਿਹ ਬ੍ਰਹਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਆ ਜੀ ਇੱਕ ਵਾਰ ਅੱਗੇ ਵੀ ਸਟੇਜ ਲੱਗੀ ਸੀ ਤੇ ਇੱਥੇ ਬੜੀ ਪੁਲਿਸ ਆਈ ਸੀ ਸਰਦਾਰ ਗੁਰਦੀਪ ਸੋਹਣੀ ਤੇ ਇਹ ਗੁਰਲਾਬ ਸੋਹਣੀ ਅੰਦਰ ਸੀਗੇ ਤੇ ਮੈਂ ਉਦੋਂ ਵੀ ਆਖਿਆ ਸੀ ਕਿ ਮੈਨੂੰ ਮਾੜਾ ਜਿਹਾ ਟਾਈਮ ਤੇ ਉਹਨੇ ਹੀ ਦਿੱਤਾ ਪਰ ਮੈਂ ਉਦੋਂ ਵੀ ਮੈਂ ਖੋ ਕੇ ਟਾਈਮ ਲਿਆ ਸੀਗਾ ਤੇ ਪੁਲਿਸ ਮੇਰੇ ਮਗਰ ਮਗਰ ਭੱਜੀ ਫਿਰਦੀ ਸੀ ਇਹ ਜੇਲਾਂ ਲਈ ਤੇ ਮੈਂ ਜੰਗਲਾਂ ਚ ਸੁਣਦਾ ਰਿਹਾ ਸੀ ਵਾਲੇ ਸਾਰੇ ਬੋਲਦੇ ਰਹੇ ਆ ਸਾਨੂੰ ਇਹ ਟਾਈਮ ਧੱਕੇ ਨਾ ਹੀ ਦਿੰਦੇ ਜਦੋਂ ਲੈਂਦੇ ਹਾਂ